ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ।
ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ, ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ।
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ ਇੱਥੋਂ ਵੀ ਉੱਚਾ ਸੀ, 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ, ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖੰਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ।
ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਆ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ। ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ। ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ।
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਇਹ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਇਹ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ, ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ TV ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ।
ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖੰਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ।
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਹਰ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਗਏ, ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ, ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ। ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ।
ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ, ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮੁਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਹਰ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖੰਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ। ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ।
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ, 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ, ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਐ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਐ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਐ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਐ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ। ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ।
ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮੁਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੇਡੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੇਡੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ। ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ। ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ।
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਐ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਐ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਅਸੀਂ ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਇਹ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਇਹ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ, ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ। ਉਹ ਦੇਸੀ ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ।
ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ।
ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ, ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ।
ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ।
ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ।
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਹਰ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ ਇੱਥੋਂ ਵੀ ਉੱਚਾ ਸੀ, 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ।
ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖੰਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਆ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ।
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਇਹ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਇਹ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ, ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ।
ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖੰਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਹੋ ਰਿਹਾ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ, ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮੁਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ, ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਹਰ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ, ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ, ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨਹੀਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ ਵਿਰੋਧੀ ਪਾਰਟੀਆਂ ਕਰਵਾ ਰਹੀਆਂ ਉਹ ਵਿਰੋਧ ਵੀ ਨਹੀਂ ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ ਦੇਖੋ ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ ਉਹਨਾਂ ਦੀ ਗਲਤਫਹਿਮੀ ਸੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ ਲੋਕ ਪਿੱਟ ਰਹੇ ਹੈ ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ ਆ ਮਾਤਾ ਜੀ ਮੇਰੇ ਕੋਲੇ ਖੜੇ ਹੈ ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ ਹਾਂ ਇੱਥੋਂ ਵੀ ਉੱਚਾ ਸੀ 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ ਅਸੀਂ ਬਚ ਜੀਏ ਸਾਨੂੰ ਕੁਝ ਫਰੀ ਨਹੀਂ ਚਾਹੀਦਾ ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ ਨਸ਼ਾ ਬੰਦ ਹੋ ਜੇ ਅਸੀਂ ਵਸਦੇ ਹੋ ਜੀਏ ਸੋ ਇਹ ਹਾਲ ਤੁਸੀਂ ਦੇਖ ਰਹੇ ਹੋ ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ ਤੀਜੀ ਇਹ ਨਾਕਾਮ ਹੋ ਗਈ ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ ਤਾਂ ਹੀ ਉਹ ਰਿਪੀਟ ਹੋ ਰਹੀ ਹੈ ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ ਖੰਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ ਦੇਖੋ ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ ਅਕਾਲ ਤਖਤ ਢਾਇਆ 84 ਦੇ ਦੰਗੇ ਕਰਾਏ ਬੜਾ ਕੁਝ ਕਾਂਗਰਸ ਨੇ ਕਰਿਆ ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ ਬਹੁਤ ਕੰਮ ਸਿੱਖਾਂ ਦੇ ਕਰੇ ਹੈ ਸੋ ਇਹੋ ਜੀ ਕੋਈ ਗੱਲ ਨਹੀਂ ਸਿੱਖ ਬੀਜੇਪੀ ਦੇ ਨਾਲ ਨੇ ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ ਉਹ ਵੀ ਨਹੀਂ ਚਾਹੁੰਦੇ ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ ਉਹ ਇਹ ਚਾਹੁੰਦੇ ਨੇ ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ ਜੋ ਪ੍ਰੈਜ਼ੈਂਟ ਪ੍ਰਧਾਨ ਨੇ ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ ਦੇਖੋ ਮੈਂ ਕਿਸਾਨਾਂ ਦੇ ਨਾਲ ਆ ਅਸੀਂ ਵੀ ਕਿਸਾਨ ਆ ਉਹਨਾਂ ਦੇ ਅਸੀਂ ਵਕੀਲ ਬਣਾਂਗੇ ਉਹਨਾਂ ਦੇ ਮਸਲੇ ਹੱਲ ਕਰਾਵਾਂਗੇ ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ, 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ, ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਐ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਐ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਐ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਐ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ। ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ।
ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤ ਫਹਿਮੀ। ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ।
ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਸ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ
ਹਲਕੇ ਦੇ ਵਿੱਚ ਫਿਰ ਰਹੇ ਹਾਂ ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ। ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ।
ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮੁਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ।
ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ, ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ। ਫਰੀਦਕੋਟ ਹਲਕੇ ਦੇ ਵਿੱਚੋਂ ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ। ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ। ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ। ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ।
ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ, ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ।
ਆ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਤਾਂ ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਅਸੀਂ ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ।
ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਇਹ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ
ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ। ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮੁਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ।
ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ।
ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮੁਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ।
ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ। ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ
ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ
ਜਿਵੇਂ ਲੋਕ ਖੜੇ ਆ ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਇਹ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ। ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ। ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ,
ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ,
ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ, ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮੁਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ, ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ, ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ।
ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ? ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਆ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ।
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਅਸੀਂ ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ, ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ।
ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖੰਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੇਡੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੇਡੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ। ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ। ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ। ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ।
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ, ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਹਰ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਹਰ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ, ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ।
ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ, ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਇਹ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਬਚਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ, ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ।
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮੁਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਹਰ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ, ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖੰਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ, ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮੁਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ।
ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ, ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖੋ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ। ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ। ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ। ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ।
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜਾਈਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ, ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮੁਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੇਡੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ, ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ, ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ।
ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੇਡੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ, ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ, ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨਹੀਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ ਵਿਰੋਧੀ ਪਾਰਟੀਆਂ ਕਰਵਾ ਰਹੀਆਂ ਉਹ ਵਿਰੋਧ ਵੀ ਨਹੀਂ ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ ਦੇਖੋ ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ ਉਹਨਾਂ ਦੀ ਗਲਤਫਹਿਮੀ ਸੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ ਇਸੇ ਕਰਕੇ ਉਹਨਾਂ ਨੇ ਉਹ ਗਏ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ ਲੋਕ ਪਿੱਟ ਰਹੇ ਹੈ ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ ਆ ਮਾਤਾ ਜੀ ਮੇਰੇ ਕੋਲੇ ਖੜੇ ਹੈ ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ ਹਾਂ ਇੱਥੋਂ ਵੀ ਉੱਚਾ ਸੀ 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ ਅਸੀਂ ਬਚ ਜੀਏ ਸਾਨੂੰ ਕੁਝ ਫਰੀ ਨਹੀਂ ਚਾਹੀਦਾ ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ ਨਸ਼ਾ ਬੰਦ ਹੋ ਜੇ ਅਸੀਂ ਵਸਦੇ ਹੋ ਜੀਏ ਅਸੀਂ ਸੋ ਇਹ ਹਾਲ ਤੁਸੀਂ ਦੇਖ ਰਹੇ ਹੋ ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ ਤੀਜੀ ਇਹ ਨਾਕਾਮ ਹੋ ਗਈ ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ ਤਾਂ ਹੀ ਉਹ ਰਿਪੀਟ ਹੋ ਰਹੀ ਹੈ ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ ਦੇਖੋ ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ ਅਕਾਲ ਤਖਤ ਢਾਇਆ 84 ਦੇ ਦੰਗੇ ਕਰਾਏ ਬੜਾ ਕੁਝ ਕਾਂਗਰਸ ਨੇ ਕਰਿਆ ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ ਬਹੁਤ ਕੰਮ ਸਿੱਖਾਂ ਦੇ ਕਰੇ ਹੈ ਸੋ ਇਹੋ ਜੀ ਕੋਈ ਗੱਲ ਨਹੀਂ ਸਿੱਖ ਬੀਜੇਪੀ ਦੇ ਨਾਲ ਨੇ ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ ਉਹ ਵੀ ਨਹੀਂ ਚਾਹੁੰਦੇ ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ ਉਹ ਇਹ ਚਾਹੁੰਦੇ ਨੇ ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ ਜੋ ਪ੍ਰੈਜ਼ੈਂਟ ਪ੍ਰਧਾਨ ਨੇ ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ ਦੇਖੋ ਮੈਂ ਕਿਸਾਨਾਂ ਦੇ ਨਾਲ ਹਾਂ ਅਸੀਂ ਵੀ ਕਿਸਾਨ ਆ ਉਹਨਾਂ ਦੇ ਅਸੀਂ ਵਕੀਲ ਬਣਾਂਗੇ ਉਹਨਾਂ ਦੇ ਮਸਲੇ ਹੱਲ ਕਰਾਵਾਂਗੇ ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮੁਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਹਰ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ, ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉਂ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ,
ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ, ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ।
ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ? ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ।
ਸੋ ਹੁਣ ਤੁਸੀਂ ਜਿਹੜਾ ਆਹ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਆ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ।
ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ। ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ, ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ, ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ, ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ, ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ। ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ। 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜੀਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ। ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜੀਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ, ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ, ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ, ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ, ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ?
ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ, ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਪੂਰੇ ਇਸ ਮਾਹੌਲ ਦਾ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਆ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸ ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਬਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨਹੀਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ ਇੱਕ ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ ਵਿਰੋਧੀ ਪਾਰਟੀਆਂ ਕਰਵਾ ਰਹੀਆਂ ਉਹ ਵਿਰੋਧ ਵੀ ਨਹੀਂ ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ ਸੋ ਵਿਰੋਧੀ ਪਾਰਟੀਆਂ ਦੇ ਕੰਮ ਨੇ ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ ਦੇਖੋ ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ ਉਹਨਾਂ ਦੀ ਗਲਤਫਹਿਮੀ ਸੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ ਇਸੇ ਕਰਕੇ ਉਹਨਾਂ ਨੇ ਉਹ ਗਏ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ ਲੋਕ ਪਿੱਟ ਰਹੇ ਹੈ ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ ਆ ਮਾਤਾ ਜੀ ਮੇਰੇ ਕੋਲੇ ਖੜੇ ਹੈ ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ ਹਾਂ ਇੱਥੋਂ ਵੀ ਉੱਚਾ ਸੀ 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ ਅਸੀਂ ਬਚ ਜੀਏ ਸਾਨੂੰ ਕੁਝ ਫਰੀ ਨਹੀਂ ਚਾਹੀਦਾ ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ ਬੱਚੇ ਸਾਡੇ ਰੁਜ਼ਗਾਰ ਮਿਲ ਜੇ ਨਸ਼ਾ ਬੰਦ ਹੋ ਜੇ ਅਸੀਂ ਵਸਦੇ ਹੋ ਜੀਏ ਅਸੀਂ ਸੋ ਇਹ ਹਾਲ ਤੁਸੀਂ ਦੇਖ ਰਹੇ ਹੋ ਹੁਣ ਦੂਜੀਆਂ ਦੋ ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ ਤੀਜੀ ਇਹ ਨਾਕਾਮ ਹੋ ਗਈ ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ ਤਾਂ ਹੀ ਉਹ ਰਿਪੀਟ ਹੋ ਰਹੀ ਹੈ ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ ਦੇਖੋ ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ ਅਕਾਲ ਤਖਤ ਢਾਇਆ 84 ਦੇ ਦੰਗੇ ਕਰਾਏ ਬੜਾ ਕੁਝ ਕਾਂਗਰਸ ਨੇ ਕਰਿਆ ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ ਬਹੁਤ ਕੰਮ ਸਿੱਖਾਂ ਦੇ ਕਰੇ ਹੈ ਸੋ ਇਹੋ ਜੀ ਕੋਈ ਗੱਲ ਨਹੀਂ ਸਿੱਖ ਬੀਜੇਪੀ ਦੇ ਨਾਲ ਨੇ ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ ਉਹ ਵੀ ਨਹੀਂ ਚਾਹੁੰਦੇ ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ ਉਹ ਇਹ ਚਾਹੁੰਦੇ ਨੇ ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ ਜੋ ਪ੍ਰੈਜ਼ੈਂਟ ਪ੍ਰਧਾਨ ਨੇ ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਜੀ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ ਦੇਖੋ ਮੈਂ ਕਿਸਾਨਾਂ ਦੇ ਨਾਲ ਹਾਂ ਅਸੀਂ ਵੀ ਕਿਸਾਨ ਆ ਉਹਨਾਂ ਦੇ ਅਸੀਂ ਵਕੀਲ ਬਣਾਂਗੇ ਉਹਨਾਂ ਦੇ ਮਸਲੇ ਹੱਲ ਕਰਾਵਾਂਗੇ ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਆ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ
ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ। ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ, ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ ਜੀ। ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ, ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ। ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ, ਉਹਨਾਂ ਦੀ ਗਲਤਫਹਿਮੀ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ। ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਵਿਕ ਰਿਹਾ। 6 ਸਾਲ ਹੋ ਗਏ ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਾਜ ਜੀਏ। ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਐਨਐਸਏ ਦੇ ਤਹਿਤ। ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਤੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਹੈ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ, ਤੁਹਾਨੂੰ ਪਤਾ ਹੈ, ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ। ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲਿਆ ਹੈ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ ਹੈ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਇੰਡੋਜ਼ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ ਤੇ ਇਸ ਵਕਤ ਅਸੀਂ ਬਠਿੰਡਾ ਹਲਕੇ ਦੇ ਵਿੱਚ ਫਿਰ ਰਹੇ ਹਾਂ। ਤਾਂ ਬਠਿੰਡਾ ਹਲਕੇ ਦੇ ਲੋਕ ਸਭਾ ਉਮੀਦਵਾਰ ਬੀਬੀ ਪਰਮਪਾਲ ਕੌਰ ਮੌਜੂਦ ਨੇ ਸਾਡੇ ਨਾਲ। ਬੀਬਾ ਜੀ, ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ? ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ ਖੜੇ ਆ, ਇੱਕ ਤੋਂ ਪੁੱਛ ਲਓ ਵੀ ਕਿੱਥੇ ਮੋਹਰ ਲਾਉਣੀ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਹੁੰਗਾਰਾ ਮਿਲ ਰਿਹਾ। ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਉਹ ਵਿਰੋਧ ਵੀ ਨਹੀਂ, ਮੈਂ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ ਦੇ ਕੰਮ ਨਹੀਂ। ਜਿਵੇਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਰਾਜਨੀਤੀ ਨੂੰ ਇਸ ਵਾਰ ਬਦਲਦਾ ਦੇਖ ਰਹੇ ਹੋ ਕਿਉਂਕਿ ਪੰਜਾਬ ਦੀ ਰਾਜਨੀਤੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੋ ਪਾਰਟੀਆਂ ਦੇ ਹੱਥ ਦੇ ਵਿੱਚ ਰਹੀ। ਫਿਰ ਪਿਛਲੀ ਵਾਰ ਇੱਕ ਬਦਲਾਅ ਦੀ ਨੀਤੀ ਚੱਲੀ ਤੇ ਬਦਲਾਅ ਦਾ ਇੱਕ ਵੱਡਾ ਨਾਅਰਾ ਆਇਆ। ਇਸ ਪੂਰੇ ਰਾਜਨੀਤਿਕ ਜਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਵੀ ਖੜੇ ਨੇ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰ ਰਹੇ ਨੇ। ਦੇਖੋ, ਬਦਲਾਅ ਦੀ ਪੰਜਾਬ ਨੂੰ ਲੋੜ ਸੀਗੀ।
ਲੋਕਾਂ ਨੇ ਜਿਹੜਾ ਬਦਲਾਅ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਚ ਦੇਖ ਲਿਆ। ਉਹਨਾਂ ਦੀ ਗਲਤਫਹਿਮੀ ਸੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਉਹਨਾਂ ਨੂੰ ਲੱਗਿਆ ਕਿ ਕੋਈ ਬਦਲਾਅ ਆਊਗਾ ਕਿਉਂਕਿ ਲੋਕ ਬਦਲਾਅ ਚਾਹੁੰਦੇ ਸੀ। ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਅੱਕ ਚੁੱਕੇ ਸੀ, ਇਸੇ ਕਰਕੇ ਉਹਨਾਂ ਨੇ ਉਹਨਾਂ ਨੇ ਇੱਕ ਵਿਸ਼ਵਾਸ ਜਤਾਇਆ ਆਮ ਆਦਮੀ ਪਾਰਟੀ 'ਚ ਉਸ ਟਾਈਮ, ਪਰ ਉਹ ਉਹਨਾਂ ਦੇ ਵਿਸ਼ਵਾਸ ਤੇ ਖਰਾ ਨਹੀਂ ਉਤਰੀ। ਬੁਰਾ ਹਾਲ ਉਦੋਂ ਵੀ ਜ਼ਿਆਦਾ ਹੋ ਗਿਆ, ਲੋਕ ਪਿੱਟ ਰਹੇ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਿਹਾ। ਆ ਮਾਤਾ ਜੀ ਮੇਰੇ ਕੋਲੇ ਖੜੇ ਹੈ, ਇਹ ਕਹਿੰਦੇ ਕਿ ਜੀ ਨਸ਼ਾ ਗਲੀ ਗਲੀ ਵਿਕ ਰਿਹਾ। ਇਹਨਾਂ ਨੇ ਆ ਪੁੱਛ ਲਓ ਇਹਨਾਂ ਤੋਂ। ਹਾਂ, ਇੱਥੋਂ ਵੀ ਉੱਚਾ ਸੀ, 6 ਸਾਲ ਹੋ ਗਏ, ਇਹ ਨਸ਼ੇ ਨੇ ਖਤਮ ਕਰਤਾ। ਸਾਰੇ ਘਰ ਘਰ 10-10 ਸਾਲ ਦੇ ਬੱਚੇ ਨਸ਼ਾ ਕਰ ਰਹੇ ਆ। ਦੇਖ ਮਾਮਾ ਰੋਂਦੀਆਂ, ਪੁੱਤੇ ਨਸ਼ਾ ਬੰਦ ਹੋ ਜਾ, ਅਸੀਂ ਬਚ ਜਾਈਏ। ਸਾਨੂੰ ਕੁਝ ਫਰੀ ਨਹੀਂ ਚਾਹੀਦਾ, ਕੁਝ ਵੀ ਫਰੀ ਨਹੀਂ ਚਾਹੀਦਾ ਸਾਨੂੰ ਸਭ ਕੁਝ, ਬੱਚੇ ਸਾਡੇ ਰੁਜ਼ਗਾਰ ਮਿਲ ਜੇ, ਨਸ਼ਾ ਬੰਦ ਹੋ ਜੇ, ਅਸੀਂ ਵਸਦੇ ਹੋ ਜਾਈਏ। ਸੋ ਇਹ ਹਾਲ ਤੁਸੀਂ ਦੇਖ ਰਹੇ ਹੋ। ਹੁਣ ਦੂਜੀਆਂ 2 ਪਾਰਟੀਆਂ ਪਹਿਲਾਂ ਨਾਕਾਮ ਹੋ ਗਈਆਂ, ਤੀਜੀ ਇਹ ਨਾਕਾਮ ਹੋ ਗਈ। ਲੋਕਾਂ ਦੀ ਹੁਣ ਆਸ ਉਮੀਦ ਬੀਜੇਪੀ ਤੋਂ ਜਾਗੀ ਹੈ ਕਿਉਂਕਿ ਬੀਜੇਪੀ ਬਹੁਤ ਸਾਰੀਆਂ ਸਟੇਟਾਂ 'ਚ ਆਲਰੇਡੀ ਰੂਲ ਕਰ ਰਹੀ ਹੈ ਜਿੱਥੇ ਕਿ ਬੀਜੇਪੀ ਵਾਰ-ਵਾਰ ਆ ਰਹੀ ਹੈ ਤੇ ਲੋਕ ਉਸ 'ਚ ਵਾਰ-ਵਾਰ ਵਿਸ਼ਵਾਸ ਜਤਾ ਰਹੇ ਨੇ। ਲੋਕ ਉਹਨਾਂ ਦੇ ਕੰਮਾਂ ਤੋਂ ਸੈਟੀਸਫਾਈਡ ਨੇ। ਲੋਕ ਮੱਧ ਪ੍ਰਦੇਸ਼ 'ਚ ਬੀਜੇਪੀ ਤੋਂ ਸੈਟੀਸਫਾਈਡ ਨੇ, ਤਾਂ ਹੀ ਉਹ ਰਿਪੀਟ ਹੋ ਰਹੀ ਹੈ। ਸੋ ਇਸ ਵਾਰ ਲੋਕ ਇੱਥੇ ਵੀ ਬੀਜੇਪੀ ਦਾ ਸਾਥ ਦੇਣਗੇ, ਮੈਨੂੰ ਪੂਰੀ ਉਮੀਦ ਹੈ ਤੇ ਸਾਰੇ ਕੰਮ ਲੋਕਾਂ ਦੇ ਹੋਣਗੇ। ਅਸੀਂ ਵਿਸ਼ਵਾਸਘਾਤ ਨਹੀਂ ਕਰਾਂਗੇ। ਪੰਜਾਬ ਦੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਮੁੱਦਿਆਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ। NSA ਦੇ ਤਹਿਤ ਕਾਲੇ ਕਾਨੂੰਨ ਨੇ ਜਿਹੜੇ ਉਹ ਲਾਏ ਗਏ, ਉਹਨਾਂ ਦਾ ਵੀ ਕਾਫੀ ਜਿਹੜੀ ਕਿ ਚਰਚਾਵਾਂ ਚੱਲ ਰਹੀਆਂ ਨੇ। ਖਡੂਰ ਸਾਹਿਬ ਵਾਲੀ ਸੀਟ ਦੀ ਕਾਫੀ ਚਰਚਾ ਚੱਲ ਰਹੀ ਆ। ਬੀਜੇਪੀ ਉਹਨਾਂ ਸੀਟਾਂ ਦੇ ਉੱਪਰੋਂ ਕਿਵੇਂ ਸਰਵਾਈਵ ਕਰੂ ਜਿਹੜਿਆਂ ਦੇ ਉੱਪਰ ਸਿੱਖ ਪੰਥ ਦੀ ਜਾਂ ਪੰਜਾਬ ਪੱਖੀ ਲੋਕਾਂ ਦੀ ਗੱਲ ਹੋ ਰਹੀ ਆ? ਦੇਖੋ, ਸਿੱਖ ਪੰਥ ਦਾ ਜਿੰਨਾ ਘਾਣ ਕਾਂਗਰਸ ਨੇ ਕਰਿਆ ਤੁਹਾਨੂੰ ਪਤਾ ਹੈ। ਅਕਾਲ ਤਖਤ ਢਾਇਆ, 84 ਦੇ ਦੰਗੇ ਕਰਾਏ, ਬੜਾ ਕੁਝ ਕਾਂਗਰਸ ਨੇ ਕਰਿਆ। ਅਕਾਲੀ ਦਲ ਨੇ ਜਿੰਨਾ ਪੰਥ ਨੂੰ ਵਰਤਿਆ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਤੁਸੀਂ ਜਿਹੜਾ ਜੋ ਤੁਸੀਂ ਬਾਕੀ ਗੱਲਾਂ ਕਰਦੇ ਹੋ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਾ ਹੱਥ ਹੈ। ਸੋ ਬੀਜੇਪੀ ਗਵਰਨਮੈਂਟ ਨੇ ਸਿੱਖਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਬਹੁਤ ਕੰਮ ਸਿੱਖਾਂ ਦੇ ਕਰੇ ਹੈ। ਸੋ ਇਹੋ ਜੀ ਕੋਈ ਗੱਲ ਨਹੀਂ, ਸਿੱਖ ਬੀਜੇਪੀ ਦੇ ਨਾਲ ਨੇ। ਤੁਸੀਂ ਅਕਾਲੀ ਦਲ ਨੂੰ ਦੋਸ਼ ਦੇ ਰਹੇ ਹੋ, ਤੁਹਾਡਾ ਪਰਿਵਾਰ ਅਕਾਲੀ ਦਲ ਦੇ ਵਿੱਚ ਰਿਹਾ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਹਾਲੇ ਵੀ ਅਕਾਲੀ ਦਲ ਦੇ ਵਿੱਚ ਨੇ। ਪੰਜਾਬ ਬਚਾਓ ਯਾਤਰਾ ਕੱਢਦੇ ਨਜ਼ਰ ਆਏ ਨੇ ਫਰੀਦਕੋਟ ਹਲਕੇ ਦੇ ਵਿੱਚੋਂ। ਅਸੀਂ ਜੋ ਦੇਖੇ ਤਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਦੇ ਨਾਲ ਵਿਚਰਦੇ ਨਜ਼ਰ ਆਏ। ਅਕਾਲੀ ਦਲ ਜੇ ਇੰਨਾ ਹੀ ਵਧੀਆ ਹੁੰਦਾ ਤਾਂ ਅਸੀਂ ਕਿਉਂ ਬੀਜੇਪੀ ਚੂਜ਼ ਕਰਦੇ? ਫਿਰ ਅਸੀਂ ਉਹੀ ਪਾਰਟੀ ਚੂਜ਼ ਕਰ ਲੈਂਦੇ ਜੋ ਸਾਡੇ ਪਿਤਾ ਜੀ ਜਿਹੜੀ ਦੇ ਵਿੱਚ ਸੀਗੇ। ਉਹ ਵੀ ਉਸ ਪਾਰਟੀ ਤੋਂ ਨਿਰਾਸ਼ ਹਨ, ਉਹ ਵੀ ਨਹੀਂ ਚਾਹੁੰਦੇ, ਪਰ ਉਹ ਇਹ ਚਾਹੁੰਦੇ ਨੇ ਕਿ ਵੀ ਅਕਾਲੀ ਦਲ ਨੂੰ ਵੀ ਅਸੀਂ ਬਦਲਾਂਗੇ। ਅਕਾਲੀ ਦਲ ਦੀ ਉਹ ਚਾਹੁੰਦੇ ਨੇ ਕਿ ਲੀਡਰਸ਼ਿਪ ਬਦਲ ਕੇ ਅਕਾਲੀ ਦਲ ਰਿਵਾਈਵ ਹੋਵੇ, ਉਹ ਇਹ ਚਾਹੁੰਦੇ ਨੇ। ਪ੍ਰੈਜ਼ੈਂਟ ਫਾਰਮ ਜੋ ਅਕਾਲੀ ਦਲ ਹੈ, ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ, ਜੋ ਪ੍ਰੈਜ਼ੈਂਟ ਪ੍ਰਧਾਨ ਨੇ, ਉਹਨਾਂ ਨੂੰ ਕੋਈ ਲਾਈਕ ਨਹੀਂ ਕਰਦਾ। ਵਿਰੋਧੀ ਕਹਿੰਦੇ ਬੀਜੇਪੀ ਧਰਮ ਦੀ ਰਾਜਨੀਤੀ ਕਰ ਰਹੀ ਹੈ ਧਰਮ ਦੀ ਰਾਜਨੀਤੀ ਬੀਜੇਪੀ? ਕਿਹੜੇ ਧਰਮ ਦੀ ਰਾਜਨੀਤੀ ਕਰ ਰਹੀ ਹੈ? ਬੀਜੇਪੀ ਨੂੰ ਰਾਮ ਮੰਦਿਰ ਬਣਾਉਣ ਕਰਕੇ ਧਰਮ ਦੀ ਰਾਜਨੀਤੀ ਕਹਿੰਦੇ ਹੋ? ਬੀਜੇਪੀ ਨੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ। ਬੀਜੇਪੀ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਲਾਲ ਕਿਲੇ ਤੇ ਮਨਾਇਆ। ਸੋ ਕੋਈ ਧਰਮ ਦੀ ਰਾਜਨੀਤੀ ਬੀਜੇਪੀ ਨਹੀਂ ਕਰ ਰਹੀ, ਸਾਰੇ ਧਰਮਾਂ ਦਾ ਸਨਮਾਨ ਕਰਦੀ ਹੈ। ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਜੋ ਕਿਸਾਨ ਅੰਦੋਲਨ ਚੱਲ ਰਿਹਾ ਹੁਣ ਖਨੌਰੀ ਬਾਰਡਰ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜੇ ਇਹ ਇਲਜ਼ਾਮ ਨੇ ਜਿਹੜੇ ਕਿ ਸੈਂਟਰ ਸਰਕਾਰ ਦੇ ਉੱਪਰ ਲੱਗਦੇ ਨੇ। ਦੇਖੋ, ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਵੀ ਕਿਸਾਨ ਹਾਂ, ਉਹਨਾਂ ਦੇ ਅਸੀਂ ਵਕੀਲ ਬਣਾਂਗੇ, ਉਹਨਾਂ ਦੇ ਮਸਲੇ ਹੱਲ ਕਰਾਵਾਂਗੇ। ਤਾਂ ਅਸੀਂ ਜਿਹੜੀ ਕਿ ਗੱਲਬਾਤ ਉਹ ਕਰ ਰਹੇ ਹਾਂ ਇੱਥੇ ਕਿਉਂਕਿ ਲੋਕ ਸਭਾ ਹਲਕਾ ਬਠਿੰਡਾ ਕਾਫੀ ਹੌਟ ਆ। ਤਾਂ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੀਬੀ ਜੀ? ਕਿਉਂਕਿ ਬੀਬਾ ਹਰਸਿਮਰਤ ਕੌਰ ਦਾ ਵੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਬਹੁਤ ਵੱਡੀ ਮਾਰਜਨ ਨਾਲ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਜੀਤਮਿੰਦਰ ਸਿੱਧੂ ਬਾਰੇ ਕੀ ਕਹੋਗੇ? ਕਿਉਂਕਿ ਜੀਤਮਿੰਦਰ ਸਿੰਘ ਸਿੱਧੂ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਤੀਜੇ ਜਾਂ ਚੌਥੇ ਨੰਬਰ ਲਈ ਲੜ ਰਹੇ ਹੋਣਗੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਦਰਵੇਸ਼ ਸਿਆਸਤਦਾਨ ਕਹਾਉਂਦੇ ਨੇ, ਉਹਨਾਂ ਬਾਰੇ ਕੀ ਵਿਚਾਰ ਨੇ? ਦਰਵੇਸ਼ ਸਿਆਸਤਦਾਨ ਨੇ, ਮੰਨਦੇ ਆ, ਪਰ ਆਮ ਆਦਮੀ ਪਾਰਟੀ ਨੇ ਜੋ ਹਾਲ ਕੀਤਾ ਪੰਜਾਬ ਦਾ, ਉਹਨਾਂ ਨੂੰ ਵੋਟ ਇਸ ਕਰਕੇ ਨਹੀਂ ਮਿਲੂਗੀ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਲਈ? ਜਿਹੜੀ ਖੇਤਰੀ ਪਾਰਟੀ ਜਿਸ ਰੂਪ ਦੇ ਵਿੱਚ ਹੁਣ ਦਿਸ ਰਹੀ ਹੈ ਉਹ ਨਾ ਜਿਉ ਸਕਦੀ ਹੈ ਤੇ ਨਾ ਉਹ ਪੰਜਾਬ ਦਾ ਕੁਝ ਕਰ ਸਕਦੀ ਹੈ। ਉਹਦੇ 'ਚ ਬਦਲਾਅ ਆਊਗਾ, ਫਿਰ ਸਾਰਾ ਕੁਝ ਹੋਊਗਾ। ਜੀ, ਤਾਂ ਇਹ ਤਸਵੀਰਾਂ ਸੀ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਬੀਬੀ ਪਰਮਪਾਲ ਕੌਰ ਸਿੱਧੂ ਜਿਹੜੇ ਕਿ ਸਾਡੇ ਨਾਲ ਮੌਜੂਦ ਸਨ। ਸਿਕੰਦਰ ਸਿੰਘ ਮਲੂਕਾ ਪਰਿਵਾਰ ਦੇ ਨਾਲ ਜਿਹੜੇ ਕਿ ਸੰਬੰਧਿਤ ਰੱਖਦੇ ਨੇ, ਤਾਂ ਕਾਫੀ ਲੰਮੇ ਸਮੇਂ ਤੋਂ ਇਹ ਸਿਆਸਤ ਦੇ ਵਿੱਚ ਐਕਟਿਵ ਨੇ। ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿਉਂਕਿ ਗਲੀ ਮਹੱਲੇ ਜਿਹੜਾ ਕਿ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਹਲੇ ਹੋਰ ਵੀ ਸਾਂਝਾ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ।
ਹੁੰਗਾਰਾ ਕਿਵੇਂ ਦਾ ਮਿਲ ਰਿਹਾ ਪੂਰੇ ਲੋਕ ਸਭਾ ਹਲਕਾ ਬਠਿੰਡਾ ਤੋਂ ਕਈ ਜਗ੍ਹਾ ਤੇ ਬੀਜੇਪੀ ਦਾ ਵਿਰੋਧ ਵੀ ਹੋ ਰਿਹਾ ਹੈਗਾ, ਕਿਵੇਂ ਦਾ ਦੇਖਦੇ ਹੋ ਪੂਰੇ ਇਸ ਮਾਹੌਲ ਨੂੰ? ਵਿਰੋਧੀ ਪਾਰਟੀਆਂ ਘਬਰਾ ਕੇ ਉਹ ਜੋ ਤੁਸੀਂ ਕਹਿੰਦੇ ਹੋ ਕਿ ਵਿਰੋਧ ਹੋ ਰਿਹਾ, ਵਿਰੋਧੀ ਪਾਰਟੀਆਂ ਕਰਵਾ ਰਹੀਆਂ, ਉਹ ਵਿਰੋਧ ਵੀ ਨਹੀਂ, ਮੈਂ ਇਹ ਕਹੂੰਗੀ ਕਿ ਉੱਥੇ ਥੋੜਾ ਜਿਹਾ ਡਰਾਮਾ ਜਿਹਾ ਕਰਕੇ ਆਪਦੀਆਂ ਫੇਸਬੁੱਕਾਂ ਚਲਾ ਰਹੀਆਂ ਉਹ। ਸੋ ਵਿਰੋਧੀ ਪਾਰਟੀਆਂ